ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਹਾਇਤਾ ਨਿਵਾਸੀਆਂ ਨੂੰ ਅਤੇ ਦੇਸ਼ ਤੋਂ ਬਾਹਰ ਵੱਸਦੇ ਸਾਡੇ ਪੰਜਾਬੀਆਂ ਨੂੰ, ਬੰਦੀ ਛੋੜ ਕੇ ਵਸਦੀਆਂ ਅਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਦੀਵਾਲੀ ਦਾ ਤਿਉਹਾਰ ਸਾਡੇ ਲਈ ਬਹੁਤ ਮਹੱਤਵ ਰੱਖਦਾ, ਇਹ ਸਾਡੀ ਪੁਰਾਣੀ ਪਰੰਪਰਾ। ਔਰ ਇਸ ਦਿਨ ਬੰਦੀ ਛੋੜ ਦੇ ਵਾਸਤੇ ਗੁਰੂ ਸਾਹਿਬ ਨੇ ਜਿੱਥੇ 52 ਰਾਜਿਆਂ ਨੂੰ ਛੁਡਾਇਆ ਸੀ, ਉਹਦੇ ਨਾਲ ਨਾਲ ਹਿੰਦੂ ਮਤ ਦੇ ਨਾਲ ਨਾਲ ਜਿਹੜਾ ਸ਼੍ਰੀ ਰਾਮ ਚੰਦਰ ਜੀ ਜਿਹੜੇ ਵਨਵਾਸ ਤੋਂ ਘਰ ਆਏ ਸੀ। ਸੋ ਇੱਕ ਬਹੁਤ ਖੁਸ਼ੀਆਂ ਦਾ ਦਿਹਾੜਾ ਖਜਨੀ। ਸੋ ਮੈਂ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਸ ਦੀਵਾਲੀ ਔਰ ਅੱਗੇ ਲਈ ਸਾਰੇ ਸਾਡੇ ਪੰਜਾਬ ਵਾਸੀਆਂ, ਹਰੀਕਾ ਨਿਵਾਸੀਆਂ, ਹਿੰਦੁਸਤਾਨ ਵਾਸੀਆਂ 'ਤੇ ਮਿਹਨਤ ਕਰਨ ਔਰ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ 'ਤੇ ਖੇੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।